ਹੁਣ ਮਸਾਲੇ ਨੂੰ ਅਸੀਂ ਤਕਰੀਬਨ 12 ਤੋਂ 15-20 ਮਿੰਟ ਤੱਕ ਵੀ ਅਸੀਂ ਭੁੰਨਣਾ ਵਾ ਜਿੰਨਾ ਦੇਰ ਅੱਛੇ ਤਰੀਕੇ ਨਾਲ ਘਿਓ ਜਾਂ ਆਇਲ ਉੱਪਰ ਨਾ ਆ ਜਾਏ ਉਨੀ ਦੇਰ ਅਸੀਂ ਮਸਾਲੇ ਨੂੰ ਭੁੰਨਣਾ ਵਾ ठीक है ਇਹਨੂੰ 10-12 ਮਿੰਟ 15 ਮਿੰਟ 20 ਮਿੰਟ ਲੱਗ ਜਾਣੇ ਆ अस्सलाम वालेकुम कैसे हो प्यारे दोस्तों उम्मीद करता हूँ आप सब ठीक ठाक होगे और खैर खैरियत से होगे तो आज शेफ शाह नवाज लेके आज चिकन कोफ्ते जी चेरी दी रेसिपी स्टेप बाय स्टेप थानू वीडियो ਦੇ ਅੰਦਰ ਦੱਸਣਾ ਤੇ ਹੁਣ ਚਲੋ ਜੀ ਸਟਾਰਟ ਕਰੀਏ ਰੈਸਿਪੀ ਨੂੰ ਆਈਏ ਦੇਖੀਏ ਸੀ ਕੀਮਾ ਲੈ ਲੈਣਾ ਵਾ ਕੀਮਾ ਜਿਹੜਾ ਚਿਕਨ ਦਾ ਲੈ ਲੈਣਾ 500 ਗ੍ਰਾਮ ਉਹਦੇ ਵਿੱਚ ਪਾਣੀ ਵਗੈਰਾ ਹੋਇਆ ਨੂੰ ਅੱਛੇ ਤਰੀਕੇ ਨਾਲ ਇੱਕ ਮਰਮਲ ਕੱਪੜੇ ਨਾਲ ਨਿਚੋੜ ਲੈਣਾ ਠੀਕ ਆ 500 ਗ੍ਰਾਮ ਚਿਕਨ ਦਾ ਕੀਮਾ ਲੈ ਲੈਣਾ ਵਾ ਉਹਦੇ ਵਿੱਚ ਅਸੀਂ ਐਡ ਕਰਨਾ ਵਾ ਪਿਆਜ਼ ਨੂੰ ਅਸੀਂ ਕੁੰਡੀ ਡੰਡੇ ਨਾਲ ਕੁੱਟ ਲੈਣਾ ਵਾ ਕੁੱਟਣ ਤੋਂ ਬਾਅਦ ਅਸੀਂ ਐਡ ਕਰਨਾ ਇਹਦੇ ਵਿੱਚ ਪਾਣੀ ਜਿਹੜਾ ਹੋਇਆ ਅੱਛੇ ਤਰੀਕੇ ਨਾਲ ਨਿਚੋੜਨਾ ਵਾ ਪਿਆਜ਼ ਇੱਕ ਮੀਡੀਅਮ ਸਾਈਜ਼ ਦਾ ਲੈ ਲੈਣਾ ਉਹ ਵੀ ਐਡ ਕਰ ਦੇਣਾ ਵਾ ਕੀਮੇ ਦੇ ਅੰਦਰ ਹਰੀ ਮਿਰਚ ਅਦਰਕ ਲਸਣ ਤਿੰਨੇ ਚੀਜ਼ਾਂ ਦਾ ਪੇਸਟ ਬਣਾਉਣਾ ਵਾ ਫਿਰ ਐਡ ਕਰ ਦੇਣਾ ਵਾ ਇੱਕ ਚਮਚ ਲੈ ਲੈਣਾ ਵਾ ਤਿੰਨੇ ਚੀਜ਼ਾਂ ਦਾ Belanama zira powder lanama ek chamach zira powder lake obi add kardanama chicken Coriander Mirch Kati Hui lalania ji 1 teaspoon ji Mirch powder lalania 1 teaspoon ji Garam masala lalanama ek para 4 teaspoon Namak lalanama taste disarmna hika ji add karna ji one other the lemon lalanama oda juice add karna ji the anda lalana ji और कीमे ਦੇ ਵਿੱਚ ਜਿਹੜਾ ਅਸੀਂ ਮਸਾਲੇ ਐਡ ਕੀਤੇ ਉਹ ਅੱਛੇ ਤਰੀਕੇ ਨਾਲ ਮਿਕਸ ਕਰ ਲੈਣੇ ਆ ਮਿਕਸ ਕਰਨ ਤੋਂ ਬਾਅਦ ਅਸੀਂ ਇਹਦੇ ਕੋਫਤੇ ਬਣਾਵਾਂਗੇ ਠੀਕ ਆ ਕੀਮਾ ਜਿਹੜਾ ਅੱਛੇ ਤਰੀਕੇ ਨਾਲ ਕੋਫਤਾ ਨਹੀਂ ਰੈਡੀ ਹੋ ਗਿਆ ਠੀਕ ਆ ਹੁਣ ਇਹਦੇ ਅਸੀਂ ਚੈੱਕ ਕਰਨਾ ਅਗਰ ਇਹਦੇ 'ਚ ਪਾਣੀ ਜਾਂ ਹੋਵੇ ਨਾ ਥੋੜਾ ਜਾਂ ਇੱਕ ਚਮਚ ਅਸੀਂ ਮੈਦੇ ਦਾ ਜਾਂ ਐਡ ਕਰ ਲੈਣਾ ਜੀ ਕੋਫਤਿਆਂ ਦੀ ਅਸੀਂ ਰੈਡੀ ਕਰ ਲਿਆ ਕੀਮੇ ਨੂੰ ਹੁਣ ਅਸੀਂ ਕਰਨੇ ਆ ਕੋਫਤੇ ਬਣਾ ਕੇ ਅਸੀਂ ਫਰਾਈ ਕਰ ਲੈਣੇ ਆ ਫਿਰ ਇਹਦੀ ਗ੍ਰੇਵੀ ਅਸੀਂ ਤਿਆਰ ਕਰਨੀ ਆ ਪਹਿਲਾਂ ਫਰਾਈ ਕਰ ਲਿਆ ਕੋਫਤਿਆਂ ਨੂੰ ਫਿਰ ਅਸੀਂ ਗ੍ਰੇਵੀ ਤਿਆਰ ਕਰਾਂਗੇ ਤੇ ਫਟਾਫਟ ਜਿਹੜੇ ਸਾਈਜ਼ ਦੇ ਬਣਾਉਣੇ ਆ ਜ਼ਿਆਦਾ ਬੜੇ ਸਾਈਜ਼ ਦੇ ਨਹੀਂ ਬਣਾਉਣੇ ਦਰਮਿਆਨੇ ਸਾਈਜ਼ ਦਾ ਜਿਹੜਾ ਕੋਫਤਾ ਬਣਾ ਲੈਣਾ ਤੇ ਉਹਨੂੰ ਫਰਾਈ ਕਰ ਲੈਣਾ ਜੀ ठीक है साइज बना लेने ओके फ्राई करने और दूसरी साइड कर देने जी चूल्हा मीडियम तो रखना ज़्यादा साड़ने नहीं है सी कोफ्ते कोफ्ते ਅਸੀਂ ਰੈਡੀ ਕਰ ਲਿਆ ਫਰਾਈ ਕਰ ਲਿਆ ਹੁਣ ਅਸੀਂ ਕੋਫਤਿਆਂ ਵਾਸਤੇ ਮਸਾਲਾ ਰੈਡੀ ਕਰਨਾ ਵਾ ਚੈਰੀ ਜਿਹਨੂੰ ਕਹਿੰਦੇ ਆ ਮਸਾਲਾ ਚੈਰੀ ਤਿਆਰ ਕਰਨਾ ਵਾ ਤੇ ਹੁਣ ਮਸਾਲਾ ਰੈਡੀ ਕਰ ਲਿਆ ਤੇ ਇੱਕ ਇੰਪੋਰਟੈਂਟ ਗੱਲ ਦੱਸਣੀ ਸੀ ਉਹ ਮੈਂ ਵੀਡੀਓ ਦੇ ਵਿੱਚ ਦੱਸਣਾ ਭੁੱਲ ਗਿਆ ਸੀ ਜਿਹੜਾ ਅਸੀਂ ਕੀਮਾ ਲੈਣਾ ਵਾ ਕੋਫਤਿਆਂ ਵਾਸਤੇ ਉਹਦੇ ਵਿੱਚ 50 ਗ੍ਰਾਮ ਮਟਨ ਦੀ ਚਰਬੀ ਐਡ ਕਰਨੀ ਇੱਕ ਤੇ ਟੇਸਟ ਆਏਗਾ ਕੋਫਤਿਆਂ ਦੇ ਅੰਦਰ ਤੇ ਦੂਸਰੀ ਗੱਲ ਆ ਕਿ ਕੋਫਤੇ ਜਿਹੜੇ ਤੁਹਾਡੇ ਨਾ ਇਹਦਾ ਖਿਲਰਗੇ ਨਹੀਂ ਖੋਲਦੇ ਨਹੀਂ ਇਨਸ਼ਾਅੱਲਾ ਅੱਲਾਹ ਤਾਲਾ ਦੇ ਹੁਕਮ ਨਾਲ ਤੇ ਹੁਣ ਫਟਾਫਟ ਬਣਾ ਲਈਏ ਅਸੀਂ ਮਸਾਲੇ ਨੂੰ ਰੈਡੀ ਕਰ ਲਈਏ ਆਈਏ ਦੇਖ ਲਈਏ ਤਾਂ ਪਹਿਲੇ ਕੜਾਹੀ ਲੈ ਲੈਣੀ ਆ ਕੜਾਹੀ ਦੇ ਅੰਦਰ ਹਾਫ ਕੱਪ ਆਇਲ ਦਾ ਜਗੀ ਐਡ ਕਰ ਦੇਣਾ ਠੀਕ ਹੈ ਕੜਾਹੀ ਦੇ ਅੰਦਰ ਤੇ ਚੁੱਲ੍ਹਾ ਜਿਹੜਾ ਮੀਡੀਅਮ ਰੱਖ ਦੇਣਾ ਪਿਆਜ਼ ਲੈ ਲੈਣੇ ਆ ਚਾਰ ਅਦਰ ਮੀਡੀਅਮ ਸਾਈਜ਼ ਦੇ ਉਹਨਾਂ ਨੂੰ ਚੌਪ ਕਰ ਲੈਣਾ ਵਾ ਚੌਪ ਕਰਨ ਤੋਂ ਬਾਅਦ ਐਡ ਕਰਨੇ ਆ ਪਿਆਜ਼ then brown ਤੱਕ ਅਸੀਂ ਪਕਾਉਣਾ ਵਾ ਪਿਆਜ਼ ਬਰਾਊਨ ਹੋਣ ਇਲਾਵਾ ਇੱਥੇ ਆਣ ਕੇ ਇੱਕ ਚਮਚ ਜ਼ੀਰੇ ਦਾ ਐਡ ਕਰ ਦੇਣਾ ਜੀ ਚਮਚ ਜ਼ੀਰੇ ਦਾ ਐਡ ਕਰ ਦੇਣਾ ਜੀ ਠੀਕ ਹੈ 1 ਮਿੰਟ ਲਈ ਫਰਾਈ ਕਰ ਲੈਣਾ ਵਾ ਜ਼ੀਰੇ ਨੂੰ ਤਬਾ ਹੁਣ ਇਹਦੇ 'ਚ ਐਡ ਕਰਨਾ ਵਾ 2 ਚਮਚ ਹਰੀ ਮਿਰਚ ਦੇ ਪੇਸਟ ਦੇ 1 ਚਮਚ ਅਦਰਕ ਤੇ 1 ਚਮਚ ਲਸਣ ਦਾ ਪੇਸਟ ਬਣਾ ਕੇ ਤੇ ਐਡ ਕਰ ਦੇਣਾ ਜੀ
एक कर लेना ये 1 मिनट ਲਈ 2 टमाटर ले लेने हैं उन्हें चॉप कर लेना माँ छोटे छोटे स्लाइस करके ऐड कर देने आपका पानी ऐड कर देना जी टीस्पून हल्दी पाउडर ऐड करनी जी मिर्च पाउडर ऐड करनी है 1 चम्मच नमक ऐड करना माँ टेस्ट हिसाब में अच्छे तरीके ना मिक्स कर लेना जी थोड़ा ये पानी और ऐड करना हाफ ऑफ द करीब पानी ऐड करने तो बाद असी नु तकरीबन 10 to 12 मिनट इस तरह पकाना मा फिर जेरे टमाटर वगैरह अच्छे तरीके ना गल जान फिर उस तो बाद असी मसाला भुनना मा इन्हू फिर 10 to 12-15 मिनट लग जाने आ फिर अगला प्रोसेस करेंगे ठीक है इन्हू 10-12 मिनट इस तरह कवर रखना अगर पानी की ज़रूरत पे तो थोड़ा या 1-2 चम्मच 4 चम्मच ऐड कर सकते हैं तरीके ना इन्हू टमाटर नु गाल दिए फिर अगला प्रोसेस करते हैं टमाटर जेरे सादे अमदे के गल गया अमदे के रह गए ठीक है मैं थोड़ा जा पानी ऐड कर दिया ਹੁਣ ਮਸਾਲੇ ਨੂੰ ਅਸੀਂ ਤਕਰੀਬਨ 12 ਤੋਂ 15-20 ਮਿੰਟ ਤੱਕ ਵੀ ਅਸੀਂ ਭੁੰਨਣਾ ਵਾ ਜਿੰਨਾ ਦੇਰ ਅੱਛੇ ਤਰੀਕੇ ਨਾਲ ਘਿਓ ਜਾਂ ਆਲੂ ਭੁੰਨਾ ਜਾਏ ਉਨੀ ਦੇਰ ਅਸੀਂ ਮਸਾਲੇ ਨੂੰ ਭੁੰਨਣਾ ਵਾ ਠੀਕ ਹੈ ਇਹਨੂੰ 10-12 ਮਿੰਟ 15 ਮਿੰਟ 20 ਮਿੰਟ ਲੱਗ ਜਾਣੇ ਆ ਤੇ हमने भून लिया फिर अगला प्रोसेस करते हैं जेरे कोफ्ते ऐड करने ठीक है ये ऊपर घी वगैरह आ गया वा आ देखो घी वगैरह आ गया ऑयल वगैरह आ गया फोना सी ऐड करना वा दही दही फेंट के ऐड करना वा 1 कप ठीक है दही फेंट लेना तो वो ऐड करना जी जितना सी मसाला भुनना वा और चम्मच जरा चलाई जाना ताकि जना मसाला ना नीचे ना लग जाए ये भी हम पाउडर टी पैक जेरे मसाला जो भुनते आ जाता ना तो फिर थोड़ा थोड़ा पानी में ऐड कर लो कोई मसला नहीं तो पर यार बेटर तो यही है कि चम्मच न चलाई जाओ अच्छे तरीके ना मसाले न भुनना चाहिए कलर जरा ना डार्क आ जाए ठीक है मसाले का दी मसाला जरा रेडी होना लगा तकरीबन इन होर 2-3 मिनट लग जाने फिर अच्छे तरीके ना घी वगैरह ऊपर आ जाना वा ठीक है ये फिर असी कोफ्ते ऐड करने हो गया हूँ असी ना ये 1 कप ग्रेवी वास्ते ऐड करना वा पानी का 1 कप ऐड करना वा फिर असी कोफ्ते ऐड करने पहले खाना पे तो फिर मसाला खादा नीचे लग जाना वा कोफ्ते वास्ते जितनी ग्रेवी रखनी वैसे ज़्यादा नहीं रखनी तो 1 कप ही ऐड करना जी मिक्स कर देना जी उन कोफ्ते ऐड कर देने पानी तो 6 मिनट पकाना वा इस तरह ठीक है चम्मच चलाई जाना वा ताकि अच्छे तरीके ना कोफ्ते अंदर पूरा मसाला मिक्स हो जाए रच जाए अदे कोफ्ते मसाला रेडी हुए ਹੁਣ ਅਸੀਂ ऐड करना वा 1 टेबलस्पून मखंडा घी दा देसी ऐड कर देना जी ठीक है अब आज सब्ज़ धनिया ऐड कर देना जी Right. Hey. We have chicken kofte cherry di recipe bo zabardast और delicious पे लाजमी ट्राई करो रेसिपी नो मिलते हैं नेक्स्ट रेसिपी के अंदर अल्लाह हाफिज़